वेलकम बैक साथियों, आस करते हाँ कि सब ठीक ठाक हो, अपनी शरीरक मानसिक और समाजिक सेहत प्रति जागरूक हो, असी उम्मीद करते हाँ। अज की इस वीडियो में जिन्हां जवानों नूं तुसी साफ देख सकते हो, आओ पहला इन्हां दी तुहाडे नाल जान पछाण करवाइए। यह जवान तीनों ही पिंड महलां जिला संगरूर पंजाब के वसनीक हैं। समय के फासले नाल यह तीनों द मास्टर आर्ट पिंड महलां जिला संगरूर पंजाब का हिस्सा रहे हैं। कुलविंदर हरप्रीत चंडीगढ़ फाइन आर्ट्स कर रहे हैं, पर कोरोना वायरस नूं मुख रखदिआं लगे लाकडाउन कारण यह दोनों गभरू इन्हां दिनां विच अपने पिंड ही हन। कुलविंदर द मास्टर आर्ट का सब तो पहला जवान है, अपनियां जिम्मेवारियां प्रति वफादार अते मेहनती है, जिसके सुभाव विच आलस जां ठहरी हुई जां किसी भी पछां खिचू सोच नूं कोई थां नहीं। ज्यौंदे रहण लई इह रंगां विचों रस निचोड़दा है अते अपनी भुख प्यास मिटाउंदा है। आराम अवस्था तों अक थक जाए तां उठदा है अते इको अंगड़ाई विच पूरी कायनात नूं अपनी बुकल विच समेट लैंदा है। दूजा जवान हरप्रीत निमर अते अपनी कला अपने समाज प्रति बणदे फर्ज नूं समर्पित सुभाअ दा मालक, लोड़ींदी सहनशीलता इसका मुख पछाण चिन्ह है, जिस कारण यह जिंदगी दे सही फैसले लैण दे योग है। तीजा जवान प्रदीप चेहरे तो जवान पर सुभाव विचों बचपना कदे ना कदे उछल ही पैंदा है। जेकर गुणा की गल करिए दूजे दोवां जवानां नूं पिछे छड़दा है। गुणा की गुथली है, पर यह अपने गुणा नूं पछाणन अते लोकां विच उभारन तो अक्सर तिलकदा नजर आउंदा है। इस दीआं रगां विच खून ही नहीं संगीत भी है, जिस कारण यह बंसरी विच भी चंगी फूक मार लैंदा है। इस जवान दे सारे गुण एक एक करके तुहाडे सामने लियावांगे, सो अपने चैनल द मास्टर आर्ट दी हर नवी वीडियो जरूर देखिया करो। कोई पता नहीं किस वीडियो विच इस जवान दा कोई नवा गुण तुहाडे सामने लै आईए। सवाल उठता है कि कला है की? कला शब्द इन्ना व्यापक अते गतिशील संकल्प है कि वख-वख विद्वानां दीआं परिभाषावां केवल एक विशेष पक्ष नूं छू के रह जांदियां हन। कला दा अर्थ अज तक निश्चित नहीं होया, हालांकि इस दीआं हजारां परिभाषावां दित्तियां गईआं हन। भारतीय परंपरा दे अनुसार कला उन्हां सारीआं क्रियावां नूं कहिंदे हन जिन्हां नूं कौशलता दी लोड़ होवे। यूरपी सूझ शास्त्रियां ने भी कला विच कौशल नूं महत्वपूर्ण मन्निया है। निर्विवाद तौर पर इन्ना कहा जा सकता है मनुखी सभ्याचार का ओहो भाग कला है जिसनूं सलाघा खट्टण योग बनाउणा सिखण लई करड़ी अते जी तोड़ साधना लोड़ींदी होवे। संगीत, चित्रकारी, नृत्य, साहित्य, मन परचावे नाल जुड़े होर अनेक वेखण सुनण अते खेडण नाल संबंधित सरगर्मियां इसका खेत्र बनदियां हन। कला का इतिहास धरती ते मनुख दे इतिहास जिन्ना ही पुराना है, मगरले पत्थर युग तो लगभग 40,000 साल पहला तक दे समय दीयां मूर्तियां, गुफा चित्र, शैल चित्र अते पैट्रोग्लिफ मिले हन, लेकिन उन्हां दीयां सिरजक संस्कृतियां दे बारे इन्नी घट जानकारी है कि उस कला का सटीक मतलब अक्सर विवादां विच घिरिया हुंदा है। दक्षण अफ्रीकी की एक गुफा विचों 75,000 साल पुरानियां ड्रिल कीतियां निक्कियां निक्कियां सिप्पियां दीयां कलाकृतियां दी एक लड़ी मिली है। यह दुनिया दीयां सब तो पुरानियां कला वस्तां हन। इस दे इलावा रंग पा के रखण लई इस्तेमाल कीतियां जाण वालियां कुजियां मिलियां हन जो 1,00,000 साल तो भी पुरानियां हन। प्राचीन तो प्राचीन खंडरां विच मिलदे कंध चित्र इहदी गवाही भरदे हन। हरेक सभ्यता नाल जुड़े अजिहे भंडार मौजूद हन
ਜਿਨ੍ਹਾਂ ਵਿੱਚ ਆਦਿ ਲੋਕ ਕਲਾ ਦੀਆਂ ਨਿਸ਼ਾਨੀਆਂ ਮੌਜੂਦ ਹਨ। ਭਾਰਤ ਵਿੱਚ ਅਲੋਰਾ ਅਜੰਤਾ ਦੀਆਂ ਗੁਫਾਵਾਂ ਵਿੱਚ ਉੱਚ ਦਰਜੇ ਦੀ ਮੂਰਤੀ ਕਲਾ ਲੱਖਾਂ ਸਾਲਾਂ ਤੱਕ ਫੈਲੀ ਪਰੰਪਰਾ ਦਾ ਸਬੂਤ ਹੈ। ਵਿਗਿਆਨ ਅਤੇ ਕਲਾ ਦੀ ਗੱਲ ਕਰੀਏ ਤਾਂ ਵਿਗਿਆਨ ਵਿੱਚੋਂ ਗਿਆਨ ਪ੍ਰਧਾਨ ਹੁੰਦਾ ਹੈ, ਕਲਾ ਵਿੱਚ ਕੌਸ਼ਲਤਾ। ਕੌਸ਼ਲਤਾ ਪੂਰਨ ਮਾਨਵੀ ਕਾਰਜ ਨੂੰ ਕਲਾ ਦੀ ਸੰਗਿਆ ਦਿੱਤੀ ਜਾਂਦੀ ਹੈ। ਕੌਸ਼ਲਤਾ ਹੀਣ ਢੰਗ ਨਾਲ ਕੀਤੇ ਗਏ ਕਾਰਜਾਂ ਨੂੰ ਕਲਾ ਵਿੱਚ ਸਥਾਨ ਨਹੀਂ ਦਿੱਤਾ ਜਾਂਦਾ। ਕਲਾ ਦਾ ਸਾਰੇ ਪਹਿਲੂਆਂ ਅਤੇ ਅਭਿਵਿਅਕਤੀ ਦੀ ਆਪਣੀ ਵਿਧੀ ਸਹਿਤ ਆਪਣਾ ਵੱਖਰਾ ਚਰਿੱਤਰ ਹੈ। ਕਲਾਕਾਰ ਦਾ ਜੀਵਨ ਅਤੇ ਤੱਥਾਂ ਪ੍ਰਤੀ ਦ੍ਰਿਸ਼ਟੀਕੋਣ ਵਿਗਿਆਨੀ ਨਾਲੋਂ ਵੱਖ ਹੁੰਦਾ ਹੈ। ਮਗਰਲੇ ਲਈ ਤੱਥਾਂ ਤੋਂ ਵਿਚਲਣ ਮਿੱਥਿਆ ਸਮਾਨ ਹੈ, ਜਦੋਂ ਕਿ ਪੂਰਬਲਾ ਉਹਨਾਂ ਤੋਂ ਲਾਂਭੇ ਜਾਣ ਲਈ ਆਜ਼ਾਦ ਹੁੰਦਾ ਹੈ। ਕਲਾ ਵਿਗਿਆਨ ਦੀ ਤੁਲਨਾ ਵਿੱਚ ਇੱਕ ਵੱਖ ਸਥਾਨ ਤੋਂ ਤੱਥਾਂ ਨੂੰ ਵਾਚਦੀ ਹੈ ਅਤੇ ਇਹ ਗੱਲ ਕਲਾ ਦੀ ਵਿਧੀ ਨੂੰ ਵਿਗਿਆਨ ਦੀ ਵਿਧੀ ਤੋਂ ਵੱਖ ਕਰਨ ਵਾਲੀਆਂ ਵਿਸ਼ੇਸ਼ਤਾਵਾਂ ਵਿੱਚੋਂ ਇੱਕ ਹੈ। ਅਫਲਾਤੂਨ ਨੇ ਕਿਹਾ, ਕਲਾ ਹਕੀਕਤ ਦੀ ਨਕਲ ਦੀ ਨਕਲ ਹੈ। ਲਿਓ ਤਾਲਸਤਾਏ ਦੇ ਸ਼ਬਦਾਂ ਵਿੱਚ ਆਪਣੇ ਭਾਵਾਂ ਦੀ ਪੇਸ਼ਕਾਰੀ ਰੇਖਾ, ਰੰਗ, ਧੁਨੀ ਜਾਂ ਸ਼ਬਦ ਦੁਆਰਾ ਇਸ ਪ੍ਰਕਾਰ ਅਭਿਵਿਅਕਤੀ ਕਰਨਾ ਕਿ ਉਸਨੂੰ ਦੇਖਣ ਜਾਂ ਸੁਣਨ ਵਿੱਚ ਵੀ ਉਹੀ ਭਾਵ ਉਤਪੰਨ ਹੋ ਜਾਵੇ, ਕਲਾ ਹੈ। ਹਿਰਦੇ ਦੀਆਂ ਗਹਿਰਾਈਆਂ ਵਿੱਚੋਂ ਨਿਕਲਿਆ ਅਨੁਭਵ ਜਦੋਂ ਕਲਾ ਦਾ ਰੂਪ ਲੈਂਦਾ ਹੈ, ਕਲਾਕਾਰ ਦਾ ਅੰਤਰਮਨ ਜਿਵੇਂ ਮੂਰਤੀਮਾਨ ਹੋ ਉੱਠਦਾ ਹੈ। ਚਾਹੇ ਲੇਖਣੀ ਉਸਦਾ ਮਾਧਿਅਮ ਹੋਵੇ ਜਾਂ ਰੰਗਾਂ ਦਾ ਚਿੱਤਰ ਜਾਂ ਸੁਰਾਂ ਦੀ ਪੁਕਾਰ ਜਾਂ ਘੁੰਗਰੂਆਂ ਦੀ ਛਣਕਾਰ, ਕਲਾ ਦੀ ਆਤਮਿਕ ਸ਼ਾਂਤੀ ਦਾ ਮਾਧਿਅਮ ਹੈ। ਕਲਾ ਵਿੱਚ ਅਜਿਹੀ ਸ਼ਕਤੀ ਹੋਣੀ ਚਾਹੀਦੀ ਹੈ ਕਿ ਉਹ ਲੋਕਾਂ ਨੂੰ ਸੰਕੀਰਣ ਸੀਮਾਵਾਂ ਤੋਂ ਉੱਤੇ ਝੁੱਕ ਕੇ ਉਸਨੂੰ ਅਜਿਹਾ ਉੱਚੇ ਸਥਾਨ ਉੱਤੇ ਪਹੁੰਚਾ ਦੇਵੇ ਜਿੱਥੇ ਮਨੁੱਖ ਕੇਵਲ ਮਨੁੱਖ ਰਹਿ ਜਾਂਦਾ ਹੈ। ਇਹ ਵਿਅਕਤੀ ਦੇ ਮਨ ਵਿੱਚ ਬਣੀਆਂ ਸਵਾਰਥ, ਪਰਿਵਾਰ, ਖੇਤਰ, ਧਰਮ, ਭਾਸ਼ਾ ਅਤੇ ਜਾਤੀ ਆਦਿ ਦੀਆਂ ਹੱਦਾਂ ਮਿਟਾ ਕੇ ਵਿਆਪਕਤਾ ਪ੍ਰਦਾਨ ਕਰਦੀ ਹੈ, ਵਿਅਕਤੀ ਦੇ ਮਨ ਨੂੰ ਉਧਾਰ ਬਣਾਉਂਦੀ ਹੈ। ਡਾਕਟਰ ਨਾਰਾਮਨ ਬੈਥਿਊਨ, ਜਿਨ੍ਹਾਂ ਦਾ ਸਮਾਂ 4 ਮਾਰਚ 1890 ਤੋਂ 12 ਨਵੰਬਰ 1949 ਸੀ, ਕਾਮਰੇਡ ਨਾਰਾਮਨ ਬੈਥਿਊਨ ਕੈਨੇਡਾ ਦੀ ਕਮਿਊਨਿਸਟ ਪਾਰਟੀ ਦੇ ਮੈਂਬਰ ਸਨ। ਵਿਦੇਸੀ ਹੁੰਦੇ ਹੋਇਆਂ ਵੀ ਉਹਨਾਂ ਚੀਨੀ ਜਨਤਾ ਦੀ ਆਜ਼ਾਦੀ ਦੀ ਲੜਾਈ ਨੂੰ ਆਪਣਾ ਹੀ ਕੰਮ ਸਮਝਿਆ ਬਿਨਾਂ ਕਿਸੇ ਨਿੱਜੀ ਸਵਾਰਥ ਦੇ। ਕਲਾਕਾਰ ਦਾ ਮੁੱਖ ਕੰਮ ਬੇਚੈਨੀ ਫੈਲਾਉਣਾ ਹੈ। ਬਦਲਾਵ ਤੋਂ ਡਰਦੀ ਇਸ ਦੁਨੀਆ ਵਿੱਚ ਇਨਕਲਾਬ ਦਾ ਪ੍ਰਚਾਰ ਕਰਨਾ ਹੈ, ਇਹੀ ਉਸਦੀ ਜ਼ਿੰਦਗੀ ਦਾ ਨੇਮ ਹੈ। ਇਹ ਉਹਨਾਂ ਦੇ ਸ਼ਬਦ ਹਨ, ਪਰ ਅਫਸੋਸ ਕਿ ਇੱਕ ਜਮਾਤੀ ਸਮਾਜ ਵਿੱਚ ਨਾ ਸਿਰਫ ਕਲਾ ਹੀ ਸਗੋਂ ਵਿਗਿਆਨ, ਸੱਭਿਆਚਾਰ, ਫਲਸਫਾ ਅਤੇ ਮੀਡੀਆ ਆਦਿ ਸਭ ਕੁਝ ਉਸ ਜਮਾਤ ਦੇ ਹੱਥਾਂ ਦੀ ਕਠਪੁਤਲੀ ਹੁੰਦਾ ਹੈ ਜੋ ਸਮਾਜ ਉੱਤੇ ਭਾਰੂ ਹੁੰਦੀ ਹੈ। ਉਦਾਹਰਣ ਵਜੋਂ ਭਾਰਤ ਵੱਲ ਝਾਤ ਮਾਰ ਸਕਦੇ ਹੋ, ਦੂਰ ਨਾ ਜਾਈਏ। ਅਸੀਂ ਲੱਕੜੀ ਜਲਾ ਸਕਦੇ ਹਾਂ ਪਰ ਪੱਥਰ ਨਹੀਂ, ਕਿਉਂਕਿ ਫੈਸਲਾ ਕੁੰਨ ਵਸਤੂ ਦਾ ਬਾਹਰੀ ਨਹੀਂ ਅੰਦਰੂਨੀ ਖਾਸਾ ਹੁੰਦਾ ਹੈ। ਬਾਹਰੀ ਪਰਿਸਥਿਤੀਆਂ ਪ੍ਰਭਾਵਿਤ ਜ਼ਰੂਰ ਕਰਦੀਆਂ ਹਨ, ਪਰ ਇੱਕ ਕਲਾਕਾਰ ਨੂੰ ਕੋਈ ਪੈਦਾ ਨਹੀਂ ਕਰ ਸਕਦਾ, ਉਹ ਆਪ ਹੀ ਆਪਣਾ ਜਨਮਦਾਤਾ ਹੁੰਦਾ ਹੈ। ਉਸਦਾ ਉਸਤਾਦ ਸਿਰਫ ਉਸਦੇ ਮਨੋਬਲ ਦਾ ਪ੍ਰਤੱਖ ਅਤੇ ਜਿਉਂਦਾ ਜਾਗਦਾ ਰੂਪ ਹੁੰਦਾ ਹੈ। ਇੱਕ ਕਲਾਕਾਰ ਖੁਦ ਸਿਰਜਣਹਾਰ ਹੁੰਦਾ ਹੈ, ਸੋ ਉਸ ਕੋਲ ਇੰਨਾ ਵਕਤ ਨਹੀਂ ਹੁੰਦਾ ਕਿ ਆਪਣੀ ਕਿਸੇ ਬੇਵਸੀ ਜਾਂ ਅਗਿਆਨਤਾ ਦਾ ਬੋਝ ਸੁੱਟਣ ਲਈ ਉਹ ਆਪਣੇ ਉੱਪਰ ਕਿਸੇ ਹੋਰ ਸਿਰਜਣਹਾਰ ਦਾ ਭਰਮ ਘੜੇ। ਚਲੋ ਤੁਹਾਡਾ ਕਿਹਾ ਮੰਨ ਲੈਂਦੇ ਹਾਂ ਕਿ ਗੁਰੂ ਬਿਨਾਂ ਗਿਆਨ ਨਹੀਂ ਹੁੰਦਾ, ਪਰ ਸਾਡਾ ਇਹ ਮੰਨਣਾ ਬੇਲੋੜਾ ਅਤੇ ਭਟਕਾਊ ਹੋਵੇਗਾ ਜੇਕਰ ਗੁਰੂ ਸਾਡੇ ਲਈ ਜ਼ਮੀਨ ਵਿੱਚ ਗੱਡਿਆ ਕਿਲ੍ਹਾ ਹੈ ਜਿਸ ਨਾਲ ਪਸ਼ੂਆਂ ਵਾਂਗ ਬੰਨੇ ਅਸੀਂ ਉਸਦੇ ਚੁਫੇਰੇ ਹੀ ਸਾਰੀ ਉਮਰ ਘੁੰਮਣ ਲਈ ਮਜਬੂਰ ਜਾਂ ਵਚਨਬੱਧ ਹੋਈਏ। ਸਾਥੀਓ, ਜ਼ਿੰਦਗੀ ਇੱਕ ਪੜ੍ਹਨਯੋਗ ਕਿਤਾਬ ਹੈ,
ਅਤੇ ਇੱਕ ਗੁਰੂ ਇਸ ਕਿਤਾਬ ਦਾ ਇੱਕ ਪੰਨਾ ਹੁੰਦਾ ਹੈ। ਗਿਆਨ ਦੀ ਭੁੱਖ ਵਿੱਚ ਤੁਸੀਂ ਇਸ ਪੂਰੀ ਕਿਤਾਬ ਦੇ ਪੰਨੇ ਪਲਟ ਸਕਦੇ ਹੋ। ਵੀਡੀਓ ਪੂਰੀ ਦੇਖਣ ਸੁਣਨ ਲਈ ਬਹੁਤ ਬਹੁਤ ਪਿਆਰ ਸਾਥੀਓ। ਇਸ ਚੈਨਲ ਤੋਂ ਪਾਈ ਗਈ ਕਿਸੇ ਵੀ ਨਵੀਂ ਵੀਡੀਓ ਨੂੰ ਨਜ਼ਰਅੰਦਾਜ਼ ਕਦੇ ਨਾ ਕਰਿਓ। ਉਡੀਕ ਰੱਖਿਓ, ਪ੍ਰਦੀਪ ਦਾ ਕੋਈ ਵੱਖਰਾ ਗੁਣ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਵਾਂਗੇ। ਧੰਨਵਾਦ ਸਾਥੀਓ, ਫਿਰ ਮਿਲਦੇ ਹਾਂ।